ਅਸੀਂ ਵੀਡੀਓ ਸ਼ੀਡੀਓ ਤੇ ਬਣਾਉਂਦੇ ਰਹਿੰਦੇ ਆਪਦੀਆਂ ਪਰਸਨਲ, ਲੇਕਿਨ ਅਸੀਂ ਕਿਹਾ ਤੁਹਾਨੂੰ ਨਾ ਪਿੰਡ ਵਿੱਚ ਰਹਿਣ ਦਾ ਕੀ ਫਾਇਦਾ ਜੀ, ਤੁਹਾਨੂੰ ਇਦਾਂ ਦੀ ਚੀਜ਼ਾਂ ਨਾ ਵਿਖਾਈਆਂ, ਗੰਨੇ ਨਾ ਵਿਖਾਏ, ਤੁਹਾਨੂੰ ਆਲੂ ਨਾ ਵਿਖਾਏ, ਤੁਹਾਨੂੰ ਫਸਲਾਂ ਨਾ ਵਿਖਾਈਆਂ, ਗੰਦਮ ਨਾ ਦਿਖਾਈ ਕਿ ਕਿਸ ਤਰ੍ਹਾਂ ਉਗਾਈ ਜਾਂਦੀ ਹੈ, ਕਿਸ ਤਰ੍ਹਾਂ ਲਗਾਈ ਜਾਂਦੀ ਹੈ, ਕੀ ਇਹਦਾ ਹਿਸਾਬ ਕਿਤਾਬ ਹੁੰਦਾ ਹੈ, ਫਿਰ ਉਹਨੂੰ ਉਹ ਕਿਸ ਤਰ੍ਹਾਂ ਅੱਗੇ ਸੇਲ ਕਰਦਾ ਜਾ ਕੇ, ਜਿਸ ਤਰ੍ਹਾਂ ਮੰਡੀਆਂ ਵਿੱਚ ਸੇਲ ਕਰਦੇ ਆ। ਇਹ ਸਭ ਤੋਂ ਮੁਸ਼ਕਲ ਤਰੀਨ ਗੰਨਾ ਫਸਲ ਹੈ। ਹਾਂਜੀ ਇਹਦੇ ਵਿੱਚ ਨਾ ਲੋਕ ਕਹਿੰਦੇ ਨੇ ਵੀ ਗੰਨੇ ਦੀ ਫਸਲ ਆ ਗਈ ਤੇ ਬੜੇ ਪੈਸੇ ਬਣ ਗਏ। कम अज कम टाइम इहदे वास्ते 12 महीने का दरकार है। ओवरऑल जी है कास्ट या इनकी जो है कीमत, हाँ जी हाँ जी, वो गवर्नमेंट 200-400 दे के कहती है भी बड़ा असी मार्का मार। अस्सलामुअलैकुम जी, ਅਸੀਂ ਅੱਜ ਆਏ ਆ, ਅਸੀਂ ਵੀਡੀਓ ਸ਼ੀਡੀਓ ਤੇ ਬਣਾਉਂਦੇ ਰਹਿੰਦੇ ਆਪਦੀਆਂ ਪਰਸਨਲ, ਲੇਕਿਨ ਅਸੀਂ ਕਿਹਾ ਤੁਹਾਨੂੰ ਨਾ ਪਿੰਡ ਵਿੱਚ ਰਹਿਣ ਦਾ ਕੀ ਫਾਇਦਾ ਜੀ, ਤੁਹਾਨੂੰ ਇਦਾਂ ਦੀ ਚੀਜ਼ਾਂ ਨਾ ਵਿਖਾਈਆਂ, ਗੰਨੇ ਨਾ ਵਿਖਾਏ, ਤੁਹਾਨੂੰ ਆਲੂ ਨਾ ਵਿਖਾਏ, ਤੁਹਾਨੂੰ ਫਸਲਾਂ ਨਾ ਵਿਖਾਈਆਂ, ਗੰਦਮ ਨਾ ਦਿਖਾਈ ਕਿ ਕਿਸ ਤਰ੍ਹਾਂ ਉਗਾਈ ਜਾਂਦੀ ਹੈ, ਕਿਸ ਤਰ੍ਹਾਂ ਲਗਾਈ ਜਾਂਦੀ ਹੈ, ਕੀ ਇਹਦਾ ਹਿਸਾਬ ਕਿਤਾਬ ਹੁੰਦਾ ਹੈ, ਕਿਸਾਨ ਦੀ ਕਿੰਨੀ ਮਿਹਨਤ ਲੱਗਦੀ ਹੈ, ਫਿਰ ਉਹਨੂੰ ਉਹ ਕਿਸ ਤਰ੍ਹਾਂ ਅੱਗੇ ਸੇਲ ਕਰਦਾ ਜਾ ਕੇ, ਜਿਸ ਤਰ੍ਹਾਂ ਮੰਡੀਆਂ ਵਿੱਚ ਸੇਲ ਕਰਦੇ ਆ। मकई ਅਸੀਂ ਮੰਡੀ ਵਿੱਚ ਸੇਲ ਕਰਦੇ ਆ, ਜਿਹੜੇ ਗੰਨੇ ਨੇ ਇਹ ਜੀ ਫੈਕਟਰੀ ਵਿੱਚ ਭੇਜ ਦਿਓ। बिस्मिल्लाहिर्रहमानिर्रहीम, इय्याका नअबुदु व इय्याका नस्तईन। अल्लाह तेरी इबादत करते हैं और तेरे तो ही मदद मंगते हैं। पहली गल ये पता की दोस्तों, ये सब तो मुश्किल तरीन गन्ना फसल है। इहदे विच ना लोग कहंदे ने भी गन्ने दी फसल आ गई ते बड़े पैसे बन गए। कम अज कम टाइम इहदे वास्ते 12 महीने का दरकार है। सही 12 महीने का टाइम दरकार है। इनकी ओवरऑल जी है कास्ट या इनकी जो है कीमत, हाँ जी हाँ जी, वो गवर्नमेंट 200-400 दे के कहती है भी बड़ा असी मार्का मारता। लेकिन इनके उगान ते या इनके जवान करन ते 12 महीने सरफ होंदे, पूरे साल दी फसल, पूरा साल 12 महीने पूरा साल। सही सही। गन्ने दा सब तो मुश्किल और सब तो महंगा फसल आजकल गन्ना है। बिल्कुल महंगे तो मुराद है भी इनू 12 महीने तुसी देख लो भी 12 महीने एक जमीन ਨੂੰ ਬਾਉਂਡ ਕਰਕੇ, ਇੱਕ ਜ਼ਮੀਨ ਨੂੰ ਬਾਉਂਡ ਕਰਕੇ ਰੱਖਣਾ, 12 ਮਹੀਨੇ ਕੋਈ ਫਸਲ ਨਹੀਂ ਲੱਗਣੀ, ਕੋਈ ਫਸਲ ਨਹੀਂ ਲੱਗਣੀ, ਸਿਰਫ ਗੰਨਾ ਹੋਣਾ। ਹਾਲਾਂਕਿ ਇੱਕ ਜ਼ਮੀਨ ਤੋਂ ਕਿਸਾਨ ਤਿੰਨ ਫਸਲਾਂ ਲਾ ਕੇ ਮੁਨਾਫਾ ਲੈ ਲੈਂਦੇ, ਲੇਕਿਨ ਜਿਹੜੇ ਆਲੂ ਲਾ ਰਹੀ ਹੈ, ਮਕਈ ਲਾ ਰਹੀ ਹੈ, ਚਾਵਲ ਲਾ ਰਹੀ ਹੈ, ਬਿਲਕੁਲ, ਤੇ ਇਹ 12 ਮਹੀਨੇ ਚ ਇੱਕ ਫਸਲ ਹੁੰਦੀ, ਇੱਕ ਹੀ ਲੱਗਣੀ ਹੈ। ਇਹਦੀ ਕੀਮਤ ਜਿਹੜੀ ਹੈ ਉਹ ਬਹੁਤ ਕਮ ਹੈ। सही है। जितना लोग समझते हैं भी गन्ने का बहुत प्रॉफिट है, लेकिन जितना मुश्किल है उन्नी दी प्राइस नहीं मिल रही। देखो ना, एक किसान ने 3 फसलां लेके प्रॉफिट लेना, जी जी, एक चीज हैगी उन्हें साल विच एक प्रॉफिट लेना, इस तरह ਉਹ ਫਰਕ ਤੇ ਪੈਂਦਾ ਨਾ। जी जी। ਹੋਰ ਤੁਸੀਂ ਦੱਸੋ ਵੀ ਇਹ ਲਗਾਉਂਦੇ ਕਿਸ ਤਰ੍ਹਾਂ ਹੋ, ਇਹਦਾ ਲਗਾਉਣ ਦਾ ਪ੍ਰੋਸੀਜਰ ਦੱਸੋ, ਕਿਸ ਤਰ੍ਹਾਂ ਇਹਨੂੰ ਲਗਾਉਂਦੇ ਹੋ? जी जी, ਕੀ ਚੀਜ਼ਾਂ ਦਰਕਾਰ ਹੁੰਦੀਆਂ ਤੁਹਾਨੂੰ? बिल्कुल ठीक हो गया। मैं ਤੁਹਾਨੂੰ अर्ज करना, गन्ने का प्रोसेस पहले जमीन ਨੂੰ ਤਿਆਰ ਕਰਨਾ है, ਹਾਂਜੀ बहुत ज्यादा तैयार करना है। ਸਹੀ, फिर ਇਹਦੇ ਚ ਹਲ ਮਾਰ ਕੇ, ਚੀਜ਼ਰ ਮਾਰ ਕੇ ਬਰੀਕ ਕਰ ਲੈਣਾ। ਠੀਕ ਹੈ ਜੀ। ਉਸ ਤੋਂ ਬਾਅਦ ਇਹਦੀਆਂ ਖੇੜਾਂ ਬਣਾਉਣੀਆਂ, ਬੀਜ ਨੂੰ ਇੱਕ ਵੱਖਰੇ ਪਲਾਟ ਵਿੱਚ ਪਹਿਲੇ ਤਿਆਰ ਕਰਨਾ ਪੈਂਦਾ। ਸਹੀ ਸਹੀ। ਉਹ 12 ਮਹੀਨੇ ਤੋਂ ਵੀ ਅਲੱਗਾ ਉਹਨੂੰ ਤਿਆਰ ਕਰਨਾ ਪੈਂਦਾ। ਅਗਰ ਫਸਲ ਫਰਜ਼ ਕਰੋ ਫਰਵਰੀ ਚ ਕਾਸ਼ਤ ਹੋ ਰਹੀ ਹੈ ਨਾ, ਹਾਂਜੀ तो ਤੁਹਾਡਾ ਬੀਜ ਜਿਹੜਾ ਹੈ ਉਹ ਪਿਛਲੇ ਫਰਵਰੀ ਦਾ ਤਿਆਰ ਹੋਣਾ ਚਾਹੀਦਾ। ਮਤਲਬ 12 ਮਹੀਨੇ ਪਹਿਲੇ ਤਿਆਰ ਖੜਾ ਹੁੰਦਾ। 1 ਸਾਲ ਦਾ ਬੀਜ ਵੀ ਤੁਸੀਂ ਰੱਖਣਾ ਹੈ? ਬੀਜ ਵੀ ਰੱਖਣਾ ਹੈ। ਇਹਦਾ ਬਹੁਤ ਲੰਮਾ ਪ੍ਰੋਸੈਸ ਹੈ। 1 ਸਾਲ ਦਾ ਬੀਜ ਪਹਿਲੇ ਤਿਆਰ ਹੁੰਦਾ ਹੈ, ਫਿਰ ਆ ਕੇ ਜਨਵਰੀ ਫਰਵਰੀ ਜਦੋਂ ਅਸੀਂ ਮਾਰਚ ਦੀ ਕਰਦੇ ਹਾਂ ਕਾਸ਼ ਸ਼ੁਰੂ, ਉਹ ਬੀਜ ਕੱਟ ਕੇ ਇਹਦੇ ਵਿੱਚ ਖੇੜਾਂ ਦੇ ਕੱਟ ਕੇ ਪਾਈਦਾ। ਠੀਕ ਹੈ। ਪਰ ਏਕੜ 100 ਮਣ ਬੀਜ ਪੈ ਜਾਂਦਾ ਹੈ ਇਹ ਗੰਨੇ ਦਾ। ਤੇ ਜਦੋਂ ਪਰ ਏਕੜ 100 ਮਣ ਬੀਜ ਪੈਂਦਾ, ਤੁਸੀਂ ਦੇਖ ਲਓ ਕਿ ਉਹ ਕਿੰਨਾ ਜ਼ਿਆਦਾ ਬੀਜ ਪੈ ਜਾਂਦਾ ਹੈ। ਜਿਹੜਾ 100 ਮਣ ਦਾ ਬੀਜ ਹੈਗਾ ਉਹਦੇ ਲਈ ਵੀ ਤੁਸੀਂ ਜਗ੍ਹਾ ਛੱਡਦੇ ਹੋਣੇ ਜੀ। 100 ਮਣ ਦੇ ਬੀਜ ਲਈ ਅਗਰ ਤੁਸੀਂ 10 ਏਕੜ ਰਕਬਾ ਕਾਸ਼ਤ ਕਰਨਾ ਹੈ ਗੰਨੇ ਦਾ, ਹਾਂਜੀ, ਕਮੋ ਬੇਸ਼ 4 ਕਨਾਲ ਤੁਹਾਨੂੰ ਬੀਜ ਤਿਆਰ ਕਰਨਾ ਪਏਗਾ। ਉਹ ਤੇ ਸਮਝੋ ਤੁਹਾਡਾ ਸਾਲ ਦੀ 4 ਕਨਾਲ ਸਾਈਡ ਤੇ ਆ, ਉਹ ਕੋਈ ਪ੍ਰੋਫਿਟ ਹੀ ਨਹੀਂ ਹੈ, ਉਹਦਾ ਕੋਈ ਪ੍ਰੋਫਿਟ ਨਹੀਂ ਹੈਗਾ। ਉਹ ਤੁਸੀਂ ਬੀਜ ਅਗਰ ਤੁਸੀਂ ਮਾਰਕੀਟ ਵਿੱਚੋਂ ਜ਼ਿਮੀਂਦਾਰਾਂ ਕੋਲ ਮੁੱਲ ਲੈਣਾ ਚਾਹਦੇ ਹੋ, ਤੇ ਅਗਰ ਤੁਹਾਨੂੰ ਫਰਜ਼ ਕਰੋ ਬੀਜ 50,000 ਦਾ ਪਰ ਏਕੜ ਪੈ ਰਹੀ ਹੈ, ਤੇ ਫਿਰ ਤੁਹਾਨੂੰ 1 ਲੱਖ ਰੁਪਏ ਦਾ ਪਰ ਏਕੜ ਬੀਜ। ਜ਼ਿਮੀਂਦਾਰ ਆਪਣੇ ਬੀਜ ਇਸ ਵਾਸਤੇ ਬਣਾ ਦੇਣ ਕਿ ਉਹਨਾਂ ਨੂੰ ਬੀਜ ਮੁੱਲ ਨਹੀਂ ਲੈਣੇ ਪੈਂਦੇ, तो बीज फिर अपने ਵਿੱਚ ਇਸਤੇਮਾਲ ਜੋ ਜਿਹੜੇ ਲਗਾਉਂਦੇ ਨਾ ਉਹ ਫਿਰ ਆਪਣਾ ਬੀਜ ਛੱਡ ਲੈਂਦੇ ਨੇ ਕਿਉਂਕਿ ਇਸਤੇਮਾਲ ਹੋਏ। ਤੇ ਇਹ ਜਦੋਂ ਉਗ ਜਾਂਦਾ ਉਸ ਤੋਂ ਬਾਅਦ ਅੱਗੇ ਦਾ ਕੀ ਪ੍ਰੋਸੀਜਰ ਹੈ? ਉਗਣ ਤੋਂ ਬਾਅਦ ਇਹਦਾ ਬੱਚਿਆਂ ਤਰ੍ਹਾਂ ਹੀ ਹੈ ਖਿਦਮਤ। ਪਹਿਲੇ ਖਾਦਾਂ ਫਾਸਫੋਰਸ, ਨਾਈਟ੍ਰੋਜਨ, ਪੋਟਾਸ਼ ਸਾਰੀਆਂ ਖਾਦਾਂ 8 ਦਿਨ ਦੇ ਵਕਫੇ ਨਾਲ 15 ਦਿਨ ਦੇ ਵਕਫੇ ਨਾਲ ਪੈਂਦੀਆਂ ਰਹਿੰਦੀਆਂ। ਜਦੋਂ ਇਹ
ਵਾਹਵਾ 3-4 ਫੁੱਟ ਤੱਕ ਹੋ ਜਾਂਦਾ ਹੈ। ਹਾਂਜੀ। ਉਸ ਤੋਂ ਬਾਅਦ ਇਹਦੀ ਖੇਲ ਖੁਲ ਬਣ ਰਹੀ ਹੈ। ਖੇਲ ਬਣਨ ਤੋਂ ਬਾਅਦ ਫਿਰ ਇਹਨੂੰ ਮੁਤਬਾਦਲ ਹਰ 8ਵੇਂ ਦਿਨ ਇਹਨੂੰ ਪਾਣੀ ਟਿਊਬਵੈਲ ਨਾਲ, ਨਹਿਰ ਨਾਲ, ਜਿੱਥੋਂ ਵੀ ਮੋਇਸਚਰ ਹੋਵੇ ਪਾਣੀ ਲਾਣਾ ਪੈਂਦਾ ਹੈ। ਅਗਰ ਪਾਣੀ ਨਹੀਂ ਲਾਵਾਂਗੇ ਤੇ ਕਮਾਲ ਨਹੀਂ। ਸਹੀ ਇਹਨੂੰ 12 ਮਹੀਨਿਆਂ ਤੱਕ ਪਾਣੀ ਲੱਗਦੇ ਨੇ ਲਗਾਤਾਰ ਨਹੀਂ, 8 ਦਿਨ ਦੇ ਵਕਫੇ ਨਾਲ। ਮਤਲਬ ਹਰ ਹਫਤੇ ਹਰ ਕਹਿ ਹਫ਼ਤੇ, ਸਕਦੇ ਜੀ ਹਰ ਹਫਤੇ ਨੂੰ ਪਾਣੀ ਲੱਗੇਗਾ। ਤੁਹਾਡੀ ਕਮਾਨ ਦੀ ਫਸਲ ਫਿਰ ਅੱਲਾਹ ਪਾਕ ਦੇ ਕਰਮ ਨਾਲ ਅਗਰ ਇਤਨੀ ਜਦੋਜਹਿਦ ਕਰ ਲਈਏ ਤੇ ਫਿਰ 14-1500 13-1400 ਮਣ ਪਰ ਏਕੜ ਫਸਲ ਹੋ ਜਾਂਦੀ। ਸਹੀ ਜਿਨ੍ਹਾਂ ਜ਼ਿਮੀਂਦਾਰਾਂ ਕੋਲ ਨਹੀਂ ਇੰਨੀ ਖੇਚਲ, ਇੰਨੀ ਤਵੱਜੋ ਹੁੰਦੀ, ਉਹ ਫਿਰ ਸਹੀ। ਪੈਦਾਵਾਰ ਦੇ ਵਿੱਚ ਵੀ ਪਿੱਛੇ ਰਹਿ ਜਾਂਦੇ ਨੇ, ਇਸ ਦੌੜ ਦੇ ਪਿੱਛੇ ਰਹਿੰਦੇ ਨੇ। ਜਿਹੜੇ ਜ਼ਿਮੀਂਦਾਰ ਕਰਦੇ ਨੇ ਇੰਨੀ ਮਿਹਨਤ, ਉਹ 14-13-1400 ਮਣ ਪਰ ਏਕੜ ਪੈਦਾਵਾਰ ਲੈ। ਜਦੇ ਇਸ ਸੀਜ਼ਨ ਵਿੱਚ ਤੁਸੀਂ ਕਹਿ ਰਹੇ ਹੋ ਕਿ ਰੇਟ ਠੀਕ ਹੈ ਇਹਨਾਂ ਦਾ ਗੰਨਿਆਂ ਦਾ? ਰੇਟ ਦੇਖੋ, ਇਹਦੀ ਇੱਕ ਤਾਂ ਕਟਾਈ ਬਹੁਤ ਮੁਸ਼ਕਲ ਹੈ। ਸਹੀ। ਕਟਾਈ ਦਾ ਵੀ ਖਰਚਾ, ਫਿਰ ਇਹਨੂੰ ਕੈਰੇਜ ਹੈ, ਇਹਨੂੰ ਕੰਡੇ ਤੱਕ ਮਿਲ ਤੱਕ ਲਿਜਾਣ ਦਾ ਕੈਰੇਜ ਵੀ ਹੈ। ਸਹੀ ਹੈ। ਮੈਕਸਿਮਮ ਜਿਹੜਾ ਰੇਟ ਅੱਜਕੱਲ ਮਾਰਕੀਟ ਵਿੱਚ ਚੱਲ ਰਹੀ ਹੈ, ਹਾਂਜੀ। ਜ਼ਿਮੀਂਦਾਰ ਨੂੰ ਤਾਂ ਖੈਰ ਹਰ ਬੰਦਾ ਹੀ ਉਹ ਲੁੱਟਣ ਵਾਲਾ ਹੈ, ਲੇਕਿਨ ਇਹ ਹੈ ਵੀ ਮੈਕਸਿਮਮ ਰੇਟ ਇਹ ਵੀ ਕਮ ਹੈ। ਸਹੀ। ਹਾਂ, ਤਕਰੀਬਨ 600-700 ਦੇ ਰੌਂਡ ਬਾਉਂਡ ਇਸ ਦਾ ਰੇਟ ਹੋਵੇ। ਗਵਰਨਮੈਂਟ ਬੇਸ਼ੱਕ ਸਬਸਿਡੀ ਦੇਵੇ ਇਹਦੇ ਤੇ, ਦੇਣੀ ਅगर चाहिए। मिलना नहीं दे रही है तो गवर्नमेंट को चाहिए जिम्मेदार ने सब्सिडी देनी। अगर गन्ना इंतहाई मुश्किल और इंतहाई सख्त किस्म की फसल, सही है, बई सही। सख्त मौसम में ਇਹਨੂੰ ਤਿਆਰ ਕਰਨਾ ਪੈਂਦਾ, ਗਰਮੀ ਦੀ ਸ਼ਿੱਦਤ ਤੇ ਤਿਆਰ ਕਰਨਾ ਪੈਂਦਾ। ਬਿਲਕੁਲ। ਤੇ 12 ਮਹੀਨੇ ਨੂੰ ਪਾਣੀ ਲਗਾ ਕੇ ਤੁਸੀਂ ਇਹਨੂੰ ਅਗਰ 8 ਮਹੀਨਾ ਤੇ ਵੀ ਲਿਆ ਦੇ ਤਾਂ ਉਹਦੇ ਤੇ ਬਹੁਤ ਜ਼ਿਆਦਾ ਜਦੋਜਹਿਦ। ਸਾਡੇ ਜ਼ਿਮੀਂਦਾਰਾਂ ਨੇ ਇੱਕ ਤਰੀਕਾ ਸ਼ੁਰੂ ਕਰ ਲਿਆ। ਗੰਦਮ ਮਾਰਚ ਤੋਂ ਬਾਅਦ ਉਹ ਗੰਦਮ ਆਦੀ ਨਾ, ਅਪ੍ਰੈਲ ਮਈ ਜੂਨ ਵਿੱਚ ਹਾਂਜੀ ਹਾਂਜੀ। ਗੰਦਮ ਕੱਟ ਕੇ ਵੀ ਲਾ ਲੈਂਦੇ ਨੇ, ਲੇਕਿਨ ਉਹਦੀ ਪੈਦਾਵਾਰ ਨਹੀਂ ਇੰਨੀ ਆਉਂਦੀ। ਨਹੀਂ ਹੁੰਦੀ। ਤੇ ਉਹਦੇ ਤੇ ਵੀ ਜ਼ਿਆਦਾ ਅਖਰਾਜਾਤ ਹੋ ਜਾਂਦੇ ਨੇ। ਉਹ ਓਵਰਆਲ ਔਸਤ ਹੁੰਦੀ ਇੱਥੇ ਹੀ ਆ ਜਾਂਦੀ ਹੈ, ਜਿਹੜਾ 12 ਮਹੀਨੇ ਵਿੱਚ ਤਿਆਰ ਹੁੰਦਾ ਜਾਂ 8 ਮਹੀਨੇ ਤਿਆਰ। ਤੇ ਬਾਕੀ ਜਿਹੜੇ ਮਤਲਬ ਪਿਛਲੇ ਸੀਜ਼ਨ ਗੁਜ਼ਰੇ ਆ, ਜੀ ਜੀ, ਉਹਨਾਂ ਵਿੱਚ ਤੁਹਾਨੂੰ ਪ੍ਰੋਫਿਟ ਹੋਇਆ, ਲਾਸ ਹੋਇਆ ਹੈ ਇਹਦੇ ਵਿੱਚ? ਪਿਛਲਾ ਸੀਜ਼ਨ ਤਾਂ ਇੰਤਹਾਈ ਬੁਰਾ ਸੀ। ਅੱਛਾ। ਗੰਨੇ ਦਾ ਬੁਰਾ ਗੁਜ਼ਰਾ, 320 30 40 50 ਰੁਪਏ ਰੇਟ ਗੁਜ਼ਾਰਾ ਪੂਰਾ ਸੀਜ਼ਨ। और ਅੱਗੇ ਗੰਦਮ ਦਾ ਸੀਜ਼ਨ ਵੀ ਖਰਾਬ ਹੋ ਗਿਆ। ਗੰਦਮ 2018 ਨੂੰ ਵਿਕੀ। ਤਕਰੀਬਨ 1 ਸਾਲ ਤਾਂ ਪਿਛਲਾ ਜਿਹੜਾ ਨਾ ਬਹੁਤ ਹੀ ਨਾਕਸ ਤੇ ਬੁਰਾ ਗੁਜ਼ਰਿਆ। ਔਰ ਉਸ ਤੋਂ ਪਿੱਛੇ ਜ਼ਿਮੀਂਦਾਰ ਤੇ ਖੁਸ਼ਹਾਲੀ ਆਈ ਸੀ। ਉਸ ਵਕਤ ਗੰਨਾ ਇੰਤਹਾਈ ਅੱਛੇ ਰੇਟਾਂ ਨਾਲ। ਜਦੋਂ ਦੀ ਇਹ ਹਕੂਮਤ ਆਈ, ਇਸ ਹਕੂਮਤ ਦੇ ਵਿੱਚ ਕੋਈ ਇੰਨਾ ਅੱਛਾ ਰਿਸਪੌਂਸ ਨਹੀਂ ਆਇਆ। ਇਸ ਵਾਰ ਜੋ ਮੌਜੂਦਾ ਰੇਟ ਹੈ ਉਹ ਮੌਜੂਦਾ ਠੀਕ ਹੈ ਅਗਰ ਜਾਂ ਚੀਨੀ ਦੇਖੀ ਜਾਏ ਜਿਸ ਰੇਟਾਂ ਨਾਲ ਲੋਕਾਂ ਨੂੰ, ਗਰੀਬਾਂ ਨੂੰ ਮਿਲ ਰਹੀ ਹੈ, ਹਾਂਜੀ, ਤੇ ਗੰਨੇ ਦੀ ਕੋਈ ਪ੍ਰਾਈਸ ਕੋਈ ਮਕਬੂਲ ਨਹੀਂ ਹੈ, ਕੋਈ ਅੱਛੀ ਮਕਬੂਲ ਨਹੀਂ। ਅੱਛਾ, ਤੁਸੀਂ ਚਾਹ ਰਹੇ ਹੋ ਹੋਰ ਹੋਣੀ ਚਾਹੀਦੀ ਹੈ? ਜ਼ਿਮੀਂਦਾਰ ਨੂੰ ਮੈਕਸਿਮਮ 600 500-600 ਇੱਥੇ ਵਿੱਚ ਖੇਤਾਂ ਦੇ ਮਿਲਣਾ ਚਾਹੀਦਾ। ਠੀਕ ਹੋ ਗਿਆ। ਤੇ ਪਿਛਲੇ ਸਾਲ ਦਾ ਅਗਰ ਆਪਾਂ ਕੰਪੇਅਰ ਕਰੀਏ ਤੇ ਤੁਹਾਡੇ ਖਿਆਲ ਨਾਲ ਇਸ ਵਾਰ ਰੇਟ ਠੀਕ ਹੈ? ਹਾਂ, ਪਿਛਲੇ ਸਾਲਾਂ ਦੀ ਨਿਸਬਤ ਰੇਟ ਬਿਹਤਰ ਹੈ, ਸਹੀ। ਕਿਉਂਕਿ ਪਿਛਲੇ ਸਾਲ ਤੇ ਇਸ ਤਰ੍ਹਾਂ ਸੀ ਵੀ ਐਵੇਂ ਸੁੱਟਣ ਵਾਲੀ ਗੱਲ ਸੀ। ਇਸ ਦਫਾ ਹੈ ਵੀ ਖਰਚੇ ਖੁਰਚੇ, ਕਿਉਂਕਿ ਠੇਕੇ ਜ਼ਿਆਦਾ ਹੈ, ਖਰਚੇ ਜ਼ਿਆਦਾ, ਹਰ ਚੀਜ਼ महंगी है। DAP 15-16 हज़ार रुपए की, यूरिया 5 हज़ार रुपए का, सही। अद्वियात है, पोटाश, बहुत दीगर खर्च है। 12 महीने खर्च, पानी का बहुत खर्च होता है, ट्यूबवेल वगैरह का। तो सारे खर्चे अगर मैनेज किए जाए तो फिर बहुत लंबा चौड़ा प्रोसेस बन जाता है। दूसरा ये ठेके वाला बंदा तो ला भी नहीं सकता। नहीं, उनके वास्ते बहुत मुश्किल है, क्योंकि उनके को 1 साल वास्ते 12 महीने वास्ते रकबा होता है। हाँ जी। ते ये लगाने वास्ते कम से कम 2 साल वास्ते वो रकबा चाहिए। बिल्कुल इस तरह ही है। और उनके खर्चे जिहड़े हैं वो भी अगे ज्यादा, जिस तरह तुसीं पिछले साल कह रहे हैं कि बच्चियां नहीं, वो बेचारा ते एक लफ्ज हुंदा दिवालिया निकल जाना, ਉਹ ਹੋ ਜਾਣਾ ਸੀ ਪਿਛਲੇ ਸਾਲ ਦੀ ਨਿਸਬਤ। ਤੇ ਇਹ ਲਾਂਦਾ ਵੀ ਉਹੀ ਆ ਜਿਹਦੀ ਆਪਦਾ ਰਕਬਾ ਹੈ, ਜਿੰਦਾ ਆਪਣਾ ਰਕਬਾ, ਦੂਸਰਾ ਤੇ ਲਗਾ ਵੀ ਨਹੀਂ ਸਕਦਾ। ਉਹ ਗੰਦਮ ਤੋਂ ਬਾਅਦ ਲਗਾ ਦੇਣ, ਲੇਕਿਨ ਉਹ ਖਰਚ ਇਤਨਾ ਹੋ ਜਾਂਦਾ ਹੈ ਕਿ ਉਹਨਾਂ ਨੂੰ ਕੋਈ ਪ੍ਰੋਫਿਟ ਨਹੀਂ ਆਉਂਦਾ। ਔਰ ਵੈਸੇ ਵੀ ਆਪਾਂ ਕਹਿ ਸਕਦੇ ਇਹਦੀ ਜ਼ਰੂਰਤ ਕੀ ਕਹਿੰਦੇ ਜਿਗਰੇ ਵਾਲੇ ਬੰਦੇ ਦਾ ਕੰਮ ਹੈ। ਸਹੀ ਬਾਤ। ਦੂਸਰਾ ਬੰਦਾ ਤੇ ਲਾ ਵੀ ਨਹੀਂ ਸਕਦਾ। ਇੱਕ ਸਾਲ ਇੱਕ ਬੀਜ ਛੱਡਣਾ, ਉਸ ਤੋਂ ਬਾਅਦ ਸਾਲ ਪੂਰੇ ਦੀ ਫਸਲ, ਜਿੱਥੇ ਦੂਸਰੇ ਜ਼ਿਮੀਂਦਾਰ ਜਿਹੜੇ ਹੈ ਉਹ 3-3 ਫਸਲਾਂ ਲਾ ਕੇ ਪ੍ਰੋਫਿਟ ਲੈ ਲੈਂਦੇ ਨੇ। ਸਹੀ ਬਾਤ ਹੈ। ਬਾਕੀ ਬਹੁਤ ਸ਼ੁਕਰੀਆ, ਤੁਸੀਂ ਸਾਨੂੰ ਟਾਈਮ ਦਿੱਤਾ, ਤੁਹਾਡਾ ਬੜਾ ਸ਼ੁਕਰੀਆ। ਬਹੁਤ ਸ਼ੁਕਰੀਆ। ਬਾਕੀ ਅਗਰ ਵੀਡੀਓ ਸਾਡੀ ਅੱਗੇ ਕਿਸੇ ਤੱਕ ਪਹੁੰਚੇ ਤੇ ਜ਼ਰੂਰ ਇਹਨਾਂ ਦਾ ਮੁਤਾਲਬਾ ਪੂਰਾ ਕਰਨਾ। ਸਾਡਾ ਕੰਮ ਹੈ ਜੀ ਵੀਡੀਓ ਬਣਾਉਣੀ, ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚਾਉਣਾ। ਲੇਕਿਨ ਅਗਰ ਸਾਡੀ ਵੀਡੀਓ ਨਾਲ ਕਿਸੇ ਦਾ ਫਾਇਦਾ ਹੋ ਜੇ ਤੇ ਸਾਨੂੰ ਹੋਰ ਕੀ ਚਾਹੀਦਾ? ਇਸ ਤੋਂ ਵਧੀਆ ਗੱਲ ਕੀ ਹੈ? क्या बात है, क्या ਠੀਕ बात ਹੈ है ਜੀ, बहुत शुक्रिया, बहुत शुक्रिया, बहुत शुक्रिया। ਠੀਕ ਹੈ ਜੀ, ਅੱਗੇ ਚੱਲਦੇ ਤੁਹਾਨੂੰ ਹੋਰ ਚੀਜ਼ਾਂ ਵੀ ਦਿਖਾਵਾਂਗੇ ਇਨਸ਼ਾਅੱਲਾ ਇਸ ਵੀਡੀਓ ਦੇ ਵਿੱਚ।